हाँ जी सत श्रीकाल जी सारिਆਂ ਨੂੰ ਸਿੰਘ ਡੇਅਰੀ ਫਾਰਮ ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ ਪਿੰਡ ਚੱਕ ਮਿਸ਼ਰੀ ਖਾਂ ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਡਿਪਟੀ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਗਾਵਾਂ ਦਿਖਾਉਣੀਆਂ ਜਿਨ੍ਹਾਂ ਵਿੱਚੋਂ 2 ਸੱਜਰ ਸੂਈਆਂ ਤੇ 1 ਟੁੱਕੜ ਗੱਬਨ ਚੈੱਕ ਪਾਸ ਤੁਹਾਨੂੰ ਦਿਖਾਵਾਂਗੇ ਤੇ ਗੱਲਬਾਤ ਹੁਣ ਕਰਦੇ ਆ। ਤੇ ਬਾਕੀ ਇਹ ਆ ਵੀ ਸੂਈਆਂ ਦੀ ਇੱਥੇ ਆਪਣੀ 2 ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਜਿਹੜਾ ਨਹੀਂ ਕੋਈ ਵੀਰ ਪਹੁੰਚ ਸਕਦਾ ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ ਜੀ? ਠੀਕ ਠਾਕ ਵਧੀਆ। ਚਲੋ ਵਧੀਆ ਚੀਜ਼ਾਂ ਜੀ। ਤੇ ਨਾਮ ਦੱਸ ਦਿਓ ਕਰੀ। ਨਾਮ ਹੈ ਡਿਪਟੀ ਜੀ। ਹਾਂਜੀ ਚੱਕ ਮਿਸ਼ਰੀ ਖਾਂ ਤੇ ਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ। ਮੋਬਾਈਲ ਨੰਬਰ ਹੈਗਾ 9781190725 ਜੀ। ਠੀਕ ਹੈ। ਹਾਂਜੀ ਅੱਜ ਹੈਗੀਆਂ ਆਪਣੇ ਕੋਲ 3 ਜੇ ਭਾਜੀ ਡਿਵਾਈਡਾਂ ਕਰਤੀਆਂ ਵੀਰ ਭਰਾ ਨੇ ਵੀ ਵੈੜਾ ਹੀ ਦੇ ਦੇ ਸਾਨੂੰ ਹੁਣ। ਅੱਛਾ ਹਾਂ ਤੇ ਵੈੜਾ ਕਿੱਥੇ ਘਲਾਤੀਆਂ ਜੀ। ਮੈਂ ਕਿਹਾ ਚੱਲ ਵੈੜਾ ਹੀ ਪਾ ਦਿੰਦੇ ਅੱਜ। ਠੀਕ ਹੈ। ਨਹੀਂ ਤੇ ਕਿੰਨੀਆਂ ਵੀਡੀਓ ਮੱਝਾਂ ਦੀਆਂ ਪਈਆਂ ਮੱਝਾਂ ਦੇ ਭਾਜੀ ਜਿਆਦੀਆਂ ਪਈਆਂ ਜੀ ਤੁਹਾਨੂੰ ਪਤਾ। ਠੀਕ ਹੈ। ਮੈਂ ਚੱਲ ਵੈੜਾ ਦੇ ਦਿੰਦੇ ਵੀਰਾਂ ਭਰਾਵਾਂ ਨੂੰ। ਠੀਕ ਹੈ। ਉਹ ਤੇ ਨਾਲ ਵੀਰਾਂ ਦੇ ਫੋਨ ਆਏ ਵੈੜਾ ਚਾਹੀਦੀਆਂ। ਚਲੋ ਕਰ ਲਓ ਸ਼ੁਰੂਆਤ। ਸ਼ੁਰੂਆਤ ਜਿਹੜੀ ਇੱਥੋਂ ਹੀ ਕਰ ਲਈਏ ਆਪਾਂ। ਕਿੰਨਾ ਚਿਰ ਹੋ ਗਿਆ ਜਿੰਨਾ ਸੂਈ ਨਾ? ਇਹਨੂੰ ਭਾਜੀ 6-7 ਦਿਨ ਹੋ ਗਏ ਮਗਰ ਬੱਚਾ ਜੀ ਵੱਛੀ ਜੀ। ਅੱਛਾ ਆ ਵੱਛੀ ਆ। ਆਹ ਵੱਛੀ ਜੀ ਮਗਰ। ਠੀਕ ਹੈ। ਦੁੱਧ ਨਹੀਂ ਭਾਜੀ ਘਰਾਂ ਵਾਲੇ ਵੀਰ ਛੱਡਦੇ। ਠੀਕ ਹੈ। ਹਾਂਜੀ ਤੇ ਕਿੰਨੇ ਕ ਦੁੱਧ ਵਾਲੀ ਜੇ? ਦੁੱਧ ਭਾਜੀ ਕੋ 8 ਲੀਟਰ ਹੋਊਗਾ। ਅੱਛਾ ਹਾਂਜੀ ਦੁੱਧ 11-12 ਕਿਲੋ ਵੈੜ ਨੇ ਚਵਾਈ ਜਾਣਾ। ਠੀਕ ਹੈ। ਹਾਂਜੀ ਤੇ ਹੁਣ 8 ਲੀਟਰ ਹੋਊ ਪੱਕਾ। ਤੋਰ ਦੋ ਹਾਂ। ਹਾਂਜੀ ਠੰਡੀ ਧੀਰੀ ਹੁਣ 8 ਲੀਟਰ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਤੇ ਜਾਦੂਗਾ ਜੀ ਪੱਕਾ ਦੁੱਧ 8 ਕਿਲੋ ਹੋਊਗਾ ਚੋ ਕੇ ਖੜੇ ਭਾਜੀ। ਉਤਰਾ ਠੰਡੀ ਸੀਲ ਜੇ ਵੀਰ ਜੀ? ਕੋਈ ਭਾਜੀ ਮਾੜੀ ਲਵਾ ਦਈਏ ਬੱਚੀ। ਦਿਖਾ ਦੋ ਕਰੀ ਫਿਰ ਚਵਾ ਦਾ ਪਤਾ ਲੱਗ ਜਾਂਦਾ। ਠੰਡੀ ਸੀਲ ਦਾ ਪਤਾ ਲੱਗ ਜਾਂਦਾ। ਬਾਕੀ ਨਿੱਕੇ ਨਿੱਕੇ ਸਿੰਗੇ ਤੇ ਹੈਗੇ ਆ। ਆ ਬੱਚੀ ਜਿਹੜੀ ਛੱਡਦੀ ਹੈ ਥੱਲੇ। ਦਿਖਾ ਦੋ ਵਿੱਚ ਚਵਾ ਇਹਦੇ ਤਾਂ ਵਾੜਾ ਬੋਲਾ ਭਾਜੀ। ਠੀਕ ਹੈ ਜੀ। ਇਹ ਆ ਵੀ ਠੰਡੀ ਸੀਲ ਆ। ਠੰਡੀ ਸੀਲ ਭਾਜੀ ਮਿਲਦਾ ਨਹੀਂ ਕੋਈ ਗੱਲ ਹੈਗੀ ਭਾਜੀ। ਤੇ ਮੁੱਲ ਫਿਰ ਇਹਦਾ ਗੱਡੀ 'ਚ ਲਾਉਂਦੇ ਸਾਰੇ ਭਾਵੇਂ ਥੱਲੇ ਬੱਚੇ ਛੱਡ ਕੇ ਤੇ ਬੱਚੀ ਛੱਡ ਕੇ ਤੇ ਬਹਿ ਜਾਓ। ਠੀਕ ਹੈ। ਹਾਂਜੀ ਦੁੱਧ ਗਾਂ ਨੇ ਮੰਨ ਲਓ ਹੋਰ ਵਾਜੂਗੀ ਗਾਂ ਮਾਲ ਮੂਲ ਬਾਵਾ ਵੀਰਾਂ ਕੋ। ਠੀਕ ਹੈ। ਹੋਰ ਵਾਜੂਗੀ ਮੰਨ ਲਓ ਦੁੱਧ 11-12 ਕਿਲੋ ਨੇ ਚਵਾਈ ਜਾਣਾ ਵੈੜ ਨੇ। ਠੀਕ ਹੈ। ਹਾਂਜੀ ਕਿੰਨੇ ਦੀ ਦੇ ਦੇਣੀ ਆਪਾਂ ਇਹ? ਮੁੱਲ ਭਾਜੀ ਜੇ ਤੇ ਆ ਸਿੰਗਰਾਂ ਦੇ ਹੁੰਦੇ ਹਾਂਜੀ ਤੇ ਫੇਰ ਭਾਵੇਂ ਵੈੜ 32000 ਦੀ ਵੇਚ ਦਿੰਦੇ। ਹਾਂਜੀ ਹਾਂਜੀ ਤੇ ਅੱਜ ਮੁੱਲ ਦਾ ਨਿਗਾਹ ਜਿਹਾ ਕਰ ਦੇਣਾ ਭਾਜੀ। ਕਿੰਨਾ ਕ? ਮੁੱਲ ਭਾਜੀ ਭਾਵੇਂ 26 ਕਰੀਏ ਭਾਵੇਂ 27 ਕਰੀਏ। ਅੱਛਾ ਹਾਂ ਨਾ ਜਿਹੜੀ ਵੱਛੀ ਦੇਣੀ 22000 ਦੀ ਦੇ ਦਈਏ। 22 ਦੀ ਦੇ ਦੇਣੀ ਹੈ? 22 ਦੀ ਦੇ ਦਈਏ। ਕਿ 21 ਦੀ ਦੇ ਦਈਏ? ਕਰਾ ਲਓ ਹੋਰ ਕਰਾ ਲਓ 20 ਦੀ ਦੇ 20 ਦਈਏ। ਦੀ ਦੇ ਦਈਏ ਫਿਰ। 2000 ਭਾਜੀ ਹੋਰ ਛੱਡ ਦਈਏ। ਅੱਛਾ 18000 ਦੀ ਦੇ ਦਾਂਗੇ। 18000 ਦੀ? 18000 ਦੀ ਦਾਂਗੇ। 8 ਲੀਟਰ ਦੁੱਧ ਮੇਰੇ ਘਰੋਂ ਕੋ ਚੋ ਕੇ ਖੜੇ। ਅੱਛਾ ਬਾਕੀ ਦੂਜੀ ਗੱਲ ਇਹ ਜੇ ਗਾਣੇ ਵੱਜਣਾ ਹੋਰ। ਅੱਛਾ ਮਗਰ ਵੱਛੀ ਹੈ ਤਾਜੀ ਗਾਂ ਸੂਈ ਹੈ। ਠੀਕ ਹੈ। ਹਾਂਜੀ ਜੀ ਬਾਕੀ ਕੋਈ ਭਾਜੀ ਕੰਨ ਨਹੀਂ ਲਾਉਂਦੀ ਵੱਛੀ। ਠੀਕ ਹੈ। ਕਈ ਡਰਦੇ ਆ ਨਾ ਸਿੰਘਾਂ ਸੁੰਗਾਂ ਤੋਂ। ਹਾਂਜੀ ਹਾਂਜੀ ਕੋਈ ਗੱਲ ਨਹੀਂ ਹੈਗੀ। ਠੀਕ ਹੈ। ਹਾਂਜੀ ਦੁੱਧ ਇਹਨੇ ਉਨਾ ਹੀ ਦੇਣਾ। ਠੀਕ ਹੈ। ਹਾਂਜੀ 18000 ਦੀ ਦੇ ਦਾਂਗੇ। 18000 ਉਹ ਦੀ? ਲਾਵੇ ਕੋਈ ਮਾਨਤਾ ਨਾ ਥੋੜਾ ਬਹੁਤਾ ਕਰ ਦਾਂਗੇ। ਠੀਕ ਹੈ। ਹਾਂਜੀ ਤੇ ਹੁਣ ਆ ਜਿਹੜੀ ਗਾਂ ਜੇ ਇਹਦਾ ਭਾਜੀ ਹਾਂ ਵੱਛਾ ਜੇ। ਆ ਵੱਛਾ ਇਹਦਾ? ਇਹ 10 ਦਾ ਲਾਲੇ 12 ਦਾ ਲਾਲੇ 15 ਦਾ ਲਾਲੇ। ਠੀਕ ਹੈ। ਹਾਂਜੀ ਇਹ ਭਾਜੀ ਸੂਆ ਮੰਨ ਲਓ ਪਹਿਲਾ ਹੀ ਆ। ਅੱਛਾ ਪਹਿਲਾ ਸੂਆ ਪ੍ਰੋਪਰ ਗਾਂ। ਠੀਕ ਹੈ। ਵੇਖਣ ਨੂੰ ਦੱਸਦੀ ਦੂਜਾ ਜੀ। ਆ ਥੋੜੀ ਪੱਕ ਕੇ ਬਣੀ ਹੈ ਅੱਗੇ ਸੂਈ ਜੇ ਵਸ਼ੀ। ਤੇ ਦੁੱਧ? ਦੁੱਧ ਭਾਜੀ ਇਹ ਕੋ ਨਾ ਮੰਨ ਲਓ 12 ਲੀਟਰ ਆ। ਅੱਛਾ ਅਸੀਂ 11 ਲੀਟਰ ਨਾਲ ਦਵਾਂਗੇ। ਠੀਕ ਹੈ। 12 ਲੀਟਰ ਦੁੱਧ ਜੇ। ਬਾਕੀ ਭਾਜੀ ਇਹਦੇ ਨਾਲ ਥੋੜੀ ਜਿਹੀ ਗਾੜ ਘਟ ਜੇ। ਅੱਛਾ ਗਾਂ ਦੀ ਗਾੜ ਘਟ ਜੇ। ਦੱਸਣੀ ਪਹਿਲਾਂ ਗੱਲ ਚੰਗੀ ਹੈ ਨਾ। ਠੀਕ ਤੋਰੋ ਫਿਰ ਕਰੀ ਨਾ। ਤੋੜ ਦੀ ਮੰਗੀ।
ਆ ਥਾਣੇ ਦੇ ਦੇਖ ਸਕਦੇ ਜੇ ਲੱਗੇ ਤਾਂ ਤਰਾ ਠੰਡੀ ਸੀਲ ਹੈ ਠੰਡੀ ਸੀਲ ਭਾਜੀ ਥੋੜੀ ਇਹਦੀ ਭਾਜੀ ਗਾੜ ਘਟ ਜੀ। ਅੱਛਾ ਜੀ ਗਾੜ ਘਟ ਜੀ ਗਾਂ ਦੀ, ਠੀਕ ਹੈ ਨਾ ਗੱਲ। ਆਪਾਂ ਦੇਣੀ ਦੱਸ ਕੇ ਆ, ਠੀਕ ਜਿਹਨੂੰ ਹੈ ਚੰਗੀ ਲੱਗਦੀ ਨਾ ਵੀਰ ਨੂੰ ਮੇਰਾ ਭਰਾ ਉਹ ਲਵੇ। ਠੀਕ ਹੈ। ਹਾਂਜੀ ਪਛਾੜ ਜ਼ਿਆਦਾ ਦੁੱਧ ਜੇ ਦੇ, ਪਿਛਲੇ ਥਣਾ ਦੁੱਧ ਜ਼ਿਆਦਾ ਹੈ ਇਹਦਾ। ਅਜੇ ਪਸਮੀਨੀ ਜੇ ਗਾਂ ਠੀਕ ਹੈ ਆ ਬੜੀ ਵਧੀਆ ਭਾਜੀ ਚਵਾ ਵਛੀ ਦਾ। ਠੀਕ ਹੈ। ਹਾਂਜੀ ਗਾੜ ਘਟ ਜੇ ਦੀ। ਕਿੰਨਾ ਇਹਦਾ ਵੀਰ ਉਹ ਮੁੱਲ ਲਵੇ ਕਿਉਂ ਭਾਜੀ ਅਸੀਂ ਘਰੇ ਵੀ ਚੋਲਾਂਗੇ ਕਿਸੇ ਦੀ ਕੋਈ ਗੱਲ ਨਹੀਂ। ਹਾਂਜੀ ਹਾਂਜੀ ਹਾਂ ਮੁੜ ਕੇ ਭਲਾ ਐਨ ਕੋਈ ਲਾਮਾ ਦਵੇ ਮੈਨੂੰ ਉਹ ਗੱਲ ਮਾੜੀ ਆ। ਠੀਕ ਹੈ। ਦੁੱਧ ਭਾਜੀ ਇਹਦੇ ਕੋਲ 11 ਲੀਟਰ ਹੋਊਗਾ। ਅੱਛਾ ਦਹਾਂ ਤੋਂ ਬਾਹਰ ਹੀ ਆ ਦੁੱਧ। ਠੀਕ ਹੈ ਤੇ ਦੁੱਧ ਮੰਨ ਲਓ 2-3 ਕਿਲੋ ਨੇ ਹੋਰ ਵਜਾਂ 12-13 ਕਿਲੋ ਦੁੱਧ ਵਧੀਆ ਚੋਣਾ ਜੇ। ਠੀਕ ਹੈ। ਹਾਂਜੀ ਹਾਂਜੀ ਤੇ ਮੁੱਲ ਫਿਰ ਇਹਦਾ ਮੁੱਲ ਭਾਈ ਜੇ ਤੇ ਗਾੜ ਹੋਵੇ ਫਿਰ ਤੇ ਭਾਵੇਂ ਕਰ ਲਈਏ 42-43 ਹੀ ਕਰ ਲਈਏ। ਹਾਂਜੀ ਹੁਣ ਭਾਜੀ ਮੁੱਲ ਦਾ 32-33 ਕਰੀਏ ਭਾਵੇਂ 30,000 ਦੀ ਦੇ ਦਈਏ। ਕਰ ਦੋ ਵਿੱਚ ਛੋਟ ਛਾਟ ਹੋਰ ਹਾਂ ਨਾ ਭਾਈ 28,000 ਦੀ ਦੇ ਦਈਏ। 27 ਦੀ ਦੇ ਦਈਏ 26 ਦੀ ਭਾਜੀ ਦੇ ਦਈਏ। 25 ਦੀ ਦੇ ਦਈਏ ਫਿਰ। ਭਾਈ ਧੱਕਾ ਹੋ ਜਾਣਾ ਜੀ। ਨਹੀਂ ਧੱਕਾ ਨਹੀਂ ਦੇ ਦਾਂਗੇ ਜਾਣ ਭਾਈ ਦੇਣਾ। ਦੁੱਧ 11 ਲੀਟਰ ਜੀ। ਅੱਛਾ ਗਾੜ ਦੇ ਥਣਾ ਦੁੱਧ ਘੱਟ ਜੀ। ਠੀਕ ਹੈ ਜੀ ਹਾਂਜੀ ਪਛਾੜ ਜਿਆਦੀ ਜੇ ਗਾੜ ਘੱਟ ਜੀ। ਠੀਕ ਹੈ ਹਾਂਜੀ ਜੀ ਦੁੱਧ ਮੰਨ ਲਓ ਹੋਰ ਵੱਧ ਜਾਣਾ ਨੇ 2 ਕਿਲੋ ਉਤਰਾ। ਠੀਕ ਹੈ। ਹਾਂਜੀ ਜਿਆਦਾ ਤੇਰਾ ਵੇਚਣ ਨੂੰ ਨਹੀਂ ਜਾਂਦੀ ਤੇ ਕੋਈ ਗੱਲ ਨੀ, ਜੇ ਵਿਕੂ ਤੇ ਵੇਚ ਵੀ ਛੱਡਾਂਗੇ। ਹਾਂ ਤੇ ਆ ਕਿੰਨੇ ਚਿਰ ਦੀ ਚੱਕ ਪਾਸ ਆ? ਇਹ ਭਾਜੀ 4 ਮਹੀਨੇ ਦੀ ਚੈੱਕ ਪਾਸ। ਚੱਕ ਪਾਸ ਚ 4 ਮਹੀਨੇ ਚੈੱਕ ਪਾਸ ਤੇ ਦੁੱਧ ਕੋ ਵਿਖਾਵੇ ਵਾਲਾ 8 ਕਿਲੋ ਹੋਊਗਾ ਅੱਛਾ ਤੇ 7 ਲੀਟਰਾਂ ਨਾਲ ਦਵਾਂਗੇ। ਠੀਕ ਹੈ ਹਾਂਜੀ ਹੈਗੀ ਵੀ ਠੰਡੀ ਤੇਜ਼ ਦੇਖੋ। ਧਾਰ ਕਿਤੇ ਲੱਗੀ ਇਹਨੂੰ ਬਹੁਤਾ ਹੀ ਸੋਹਣਾ ਚਵਾ ਇਹਦਾ। ਥਣ ਬੜਾ ਭਾਜੀ ਵੱਛੀ ਦਾ। ਆ ਦੇਖ ਸਕਦੇ 26-27 ਕਿਲੋ ਵਾਲੀ ਭਾਜੀ ਗਾਂ ਆ। 26-27 ਕਿਲੋ ਦੁੱਧ ਵਾਲੀ। ਚੰਗੇ ਕੱਦ ਕਾਟ ਚ ਆ ਵੱਡੀਆਂ ਗਾਵਾਂ ਵੱਡੀ ਚ। ਗਾਂ ਜਾਤ ਬਰੀਡ ਵਾਲੀ ਆ। ਠੀਕ ਹੈ ਹਾਂਜੀ 26-27 ਕਿਲੋ ਗਾਂ ਦੁੱਧ ਦੇਣ ਵਾਲੀ ਆ। ਬਾਕੀ ਥੋੜਾ ਜਿਹਾ ਨਾ ਸੂਆ ਮਾਰ ਕੇ ਸੂਣ ਲੱਗੀ ਆ ਕੀ। ਠੀਕ ਹੈ ਹਾਂਜੀ ਤੁਹਾਨੂੰ ਪਤਾ ਕਿ ਡੰਗਰ ਲੇਟ ਬੰਦਾ ਹੈ। ਹਾਂਜੀ ਹਾਂਜੀ ਹੁਣ 7 ਲੀਟਰ ਦੁੱਧ ਨਾ ਦੇਣੀ ਜੀ। ਠੀਕ ਹੈ ਹਾਂਜੀ ਜੇ ਰੱਸੀ ਤੋਂ ਬਿਨਾ ਚੋਣੀ ਆ 4-5 ਦਿਨਾਂ ਦੀ ਸਾਡੀ ਗਾਰੰਟੀ। 4-5 ਦਿਨਾਂ ਤੱਕ ਕੋਈ ਚੈੱਕ ਕਰਾ ਲੇ ਆਪਣੀ। ਠੀਕ ਹੈ ਅਸੀਂ ਜੀ। ਕਰਾ ਕੇ ਨਾ ਠੰਡਾ ਟੀਕਾ ਲਵਾਇਆ 4 ਮਹੀਨੇ ਚੈੱਕ ਪਾਸ ਜੀ। ਤੋਰੋ ਫਿਰ ਇਹਨੂੰ। ਸੂਆ ਇਹਦੀ ਤੇਜਾ ਸੁਣਾ ਜੀ ਵੱਡੀ ਗਾਂ ਜੀ। ਵੱਡੀਆਂ ਗਾਵਾਂ ਦੀ ਭਾਜੀ ਸੇਵਾ ਵੀਰ ਭਰਾ ਘੱਟ ਕਰਦੇ ਆ। ਠੀਕ ਹੈ ਕਾਨ ਦਾ ਗਾਂ ਨਿਗਾ ਲੈਣ। ਪੂਰੀ ਭਾਜੀ ਵੱਡੀ ਗਾਂ ਜੀ ਵੇਖ ਲਓ। ਹਾਂਜੀ ਹਾਂ ਕੋਈ ਵੀ ਰੋਸਾ ਨਾ ਪੂਰੀ ਵੱਡੀ ਗਾਂ ਜਿਹੜੀ ਵੱਡੀ ਆ ਵੱਡੀ ਗਾਵਾਂਗੇ ਉਦੋਂ ਮੱਝ ਨਿੱਕੀ ਤੇ ਨਿੱਕੀ। ਹਾਂਜੀ ਹਾਂਜੀ ਜਿਹੜੀ ਵੱਡੀ ਆ ਵੱਡੀ ਗਾਵਾਂਗੇ। ਚਲੋ ਬੰਦ ਆ ਫਿਰ ਇਹਨੂੰ। ਤੇ ਇਹਦਾ ਮੁੱਲ ਫਿਰ ਮੁੱਲ ਭਾਜੀ ਇਹਦਾ ਆਪਾਂ 36-37 ਕਰਾ ਲਓ। ਹਾਂਜੀ 32000 ਦੀ ਗਾਂ ਦੇ ਦਾਂਗੇ। 32000 ਦੀ ਪੂਰਾ 30000 ਦੀ ਭਾਜੀ ਦੇ ਦਾਂਗੇ। 36000 ਦੀ 30000 ਦੀ ਦੇ ਦਾਂਗੇ। ਕਰ ਦੋਗੇ ਵਿੱਚ ਛੋਟ ਛਾਟ ਹੋਰ? 2000 ਭਾਜੀ ਹੋਰ ਛੱਡ ਦਾਂਗੇ। ਅੱਛਾ ਹਾਂਜੀ 28000 ਦੀ ਦੇ ਦਿਓ। 28000 ਦੇ ਦਾਂਗੇ। ਆਹ ਗਾਂ 24000 ਦੇ ਦਾਂਗੇ। ਅੱਛਾ ਇਹ 24 ਦੀ ਦੇ ਹਾਂ ਦਿਓ। ਨਾ 24000 ਦੀ ਦੇ ਦਾਂਗੇ। ਦੁੱਧ 24 ਦੀ ਆ ਕਿਆ ਆ ਹਾਂਜੀ। ਤੇ ਆ 28 ਦੀ ਕਿਆ ਆ? 28000 ਦੀ ਕਿਹਾ ਜੀ। ਠੀਕ ਹੈ ਹਾਂਜੀ ਹਾਂਜੀ ਤੇ ਆਹ 18000 ਦੀ ਕਿਹਾ ਤੇ ਜੀ। 18 ਦੀ ਕਿਆ? ਹਾਂਜੀ ਹਾਂਜੀ ਆਪਣੀ ਤਸੱਲੀ ਕਰੇ ਜਿਹੜਾ ਮੇਰਾ ਵੀਰ ਭਰਾ ਭਾਵੇਂ ਸਾਡੇ ਕੋਲ ਵੀਡੀਓ ਕਾਲ ਤੇ ਚਵਾ ਲੇ। ਅੱਛਾ ਮੁੜ ਕੇ ਭਾਜੀ ਜਿਹੜਾ ਇੱਕ ਦੂਜੇ ਨੂੰ ਮਾੜਾ ਕਹਿਣਾ ਨਾ ਮਾੜੀ ਗੱਲ। ਹਾਂਜੀ ਹਾਂਜੀ ਆਪਣੀ ਤਸੱਲੀ ਕਰੋ। ਤੁਸੀਂ ਪੈਸੇ ਦੇਣੇ ਹੀ ਦੇ ਜਾਣੇ ਆ। ਠੀਕ ਹੈ ਜੀ ਇਹਨਾਂ ਦੀ ਤਸੱਲੀ ਕਰੋ। ਸਾਈ ਪੱਕੀ ਪਾਓ ਠੀਕ ਤੇ ਹੈ ਆਪਣਾ ਜੋ ਵੀ ਦੱਸਾਂਗੇ ਸੋ ਹੀ ਨਿਕਲੂਗਾ ਭਾਜੀ। ਠੀਕ ਹੈ ਵੀਰ ਜੀ ਤੁਸੀਂ ਹਰ ਵੀਡੀਓ ਤੇ ਜਾਂਦੇ ਜੀ ਅਸੀਂ ਵੀ ਆਂਦੇ ਜੀ। ਠੀਕ ਹੈ ਵੀਰ ਜੀ ਹਾਂਜੀ